ਨਹੀਂ ਹੁੰਦੀ। ਔਰ ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਉਸ ਆਤਮਾ ਨੂੰ ਕਦੇ ਰੋਣਾ ਨਹੀਂ ਚਾਹੀਦਾ, ਕਿਉਂਕਿ ਆਤਮਾ ਮਰਦੀ ਨਹੀਂ ਹੈ, ਆਤਮਾ ਅਮਰ ਹੈ। ਜੋ ਅਮਰ ਹੈ ਉਸਨੂੰ ਰੋਣਾ ਕਿਉਂ? ਇਸ ਲਈ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦੇ ਪੜਪੋਤੇ ਬਾਬਾ ਸੁੰਦਰ ਜੀ ਹੋਏ ਨੇ। ਸਤਿਗੁਰੂ ਅਸੀਂ ਬਾਣੀ ਪੜ੍ਹਦੇ ਹਾਂ, ਰਾਮ ਕਲੀ ਸਦ ਸੁਣਦੇ ਹਾਂ, ਇਹ ਭੋਗ ਦੇ ਸਮੇਂ ਪੜਿਆ ਜਾਂਦਾ। ਰਾਮ ਕਲੀ ਸਦ ਦੇ ਅੰਦਰ ਬਾਬਾ ਸੁੰਦਰ ਜੀ ਨੇ ਗੁਰੂ ਅਮਰਦਾਸ ਮਹਾਰਾਜ ਦੇ ਪ੍ਰਥਾਏ ਇੱਕ ਸ਼ਬਦ ਲਿਖਿਆ, ਰਾਮ ਕਲੀ ਸਦ। ਸਦ ਅਰਥ ਹੁੰਦਾ ਹੈ ਪਰਮਾਤਮਾ ਦੇ ਵੱਲੋਂ ਸੱਦਾ ਆਉਣਾ। ਸ਼੍ਰੋਮਣੀ ਸ਼੍ਰੀ ਗੁਰੂ ਅਰਦਾਸ ਮੰਦਰ ਵਿਖੇ ਪਾਤਸ਼ਾਹ ਵਿਰਾਗਮਈ ਕਥਾ ਕੀਰਤਨ ਵਿਚਾਰਾ ਆਪ ਜੀ ਨੇ ਬਾਣੀ ਬੜੀ ਸੋਹਣੀ ਸੱਚਖੰਡ ਵਿਖੇ ਸੋਧ ਕਰਕੇ ਪ੍ਰਵਾਨ ਕਰ ਲਈ। ਬੜੀ ਗਾਦੀ ਬਾਣੀ ਦਾ ਉੱਚ ਭਾਵ ਲਾਹਾ ਆਈ ਹੋਈ ਸੰਗਤ ਦੇ ਹਿਰਦੇ ਤੇ ਵਸਾਉਣਾ ਸਤਿਗੁਰੂ ਪਾਤਸ਼ਾਹ ਵਿਜੜੀ ਨੂੰ ਪਾਸਿਆਂ ਸਿਪਾਹੀ ਸੰਸਾਰ ਤੇ ਵਿਚਰਦਿਆਂ ਹੁਣ ਨਾ ਗਲਤੀਆਂ ਤਰੁੱਟੀਆਂ ਕਿਮਾ ਬਖਸ਼ਦੇ ਚਿਤਾਰਦੇ ਹੋਏ ਆਪਣੇ ਚਰਨਾਂ ਦੇ ਵਿੱਚ ਥਾਂ ਦੇਣੀ ਸਤਿਗੁਰ ਪਾਤਸ਼ਾਹ ਕਹੇ ਕਬੀਰ ਸੁਣੋ ਰੇ ਸੰਤੋ ਹਿਤ ਹੀ ਕਰੋ ਨਵੇੜਾ ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਤ ਨਾ ਭਵਜਨ ਭੇਰਾ। 84 ਦੇ ਗੇੜੇ ਤੋਂ ਮੁਕਤੀ ਕਰਾਉਂਦੇ ਹਾਂ ਤਿਨਾਂ ਦੇ ਬੱਚਿਆਂ ਨੂੰ ਪਰਿਵਾਰ ਨੂੰ ਸਤਿਗੁਰ ਪਾਤਸ਼ਾਹ ਭਾਣਾ ਮੰਨਣ ਲਈ ਸਮਰੱਥਾ ਬਖਸ਼ਿਸ਼ ਕਰਨ ਲਈ ਪਰਿਵਾਰ ਤੇ ਹੈ ਹਰ ਭੋਗ ਤੋਂ ਬਾਰੇ ਆਪ ਜੀ ਨੂੰ ਭੋਗ ਲੱਗਾ ਲੰਗਰ ਪ੍ਰਸ਼ਾਦਾ ਪਾਤਸ਼ਾਹ ਜੀ ਕੜਾ ਪ੍ਰਸ਼ਾਦੀ ਦੇ ਸੰਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਵੀ ਜੀਵ ਛਕੇ ਸੋ ਸਵਾਸ ਸਵਾਸ ਸੋਹਣ ਸਤਨਾਮ ਜਪੇ। ਪਾਤਸ਼ਾਹ ਕਿਰਪਾ ਕਰੋ ਸਭ ਸੰਤਾਂ ਨੇ ਮੇਰਾ ਭਰਿਆ ਆਸ਼ੀਰਵਾਦ ਹੱਥ ਰੱਖ ਦਿਆ। ਮੁਹਾਰਤ ਵਿੱਚੋਂ ਪਾਵਨ ਹੁਕਮ ਨਾਮ ਦੇ ਸਰਵਣ ਕਰਨ ਲਈ ਆਗਿਆ ਬਖਸ਼ੋ ਸਹੀ ਪਿਆਰੇ ਵੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਿਆ ਵੈ ਗੁਰੂ ਅਰਦਾਸ ਧੰਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ। ਸਾਰੀਆਂ ਸੰਤਾਂ ਪੂਰਾ ਲੁਧਿਆਣਾ ਸ਼ਹਿਰ ਦੇ ਵਿੱਚੋਂ ਵੱਖ ਵੱਖ ਕ੍ਰਿਟੀਕਲ ਪਾਰਟੀਆਂ ਦੇ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਰਿਸ਼ਤੇਦਾਰ ਸਾਹਿਬ ਸੰਬੰਧੀ ਸੱਜਣ ਮਿੱਤਰ ਸਾਹਿਬ ਪਹੁੰਚੇ ਨੇ। ਤੋ ਅੱਜ ਵੀ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਸਤਿਕਾਰ ਲੋਕ ਨੌਜਵਾਨ ਮੇਰੀਆਂ ਭੈਣਾਂ ਸਾਰੇ ਪਹੁੰਚੇ ਨੇ, ਸਭ ਨੂੰ ਅਸੀਂ ਪਹੁੰਚ ਕੇ ਦੀਆਂ ਕਹਿੰਦੇ ਹਾਂ ਔਰ ਨਾਲ ਦੀ ਨਾਲ ਸਰਦਾਰ ਜੀ
ਪੰਜ ਦੇ ਜੋ ਸਰਦਾਰ ਪਿਆਰਾ ਸਿੰਘ ਜੀ ਜੋ ਸਾਨੂੰ 9 ਤਰੀਕ ਨੂੰ ਆਪਣੀ ਤਿਆਰ ਕੀਤੀ ਹੋਈ ਫੁਲਵਾੜੀ ਨੂੰ ਛੱਡ ਕੇ ਉਹ ਸਦਾ ਵਾਸਤੇ ਅਕਾਲ ਚਲਾਣਾ ਕਰ ਗਏ। ਜਾਣਾ ਸਭ ਨੇ ਹੈ, ਬਾਣੀ ਵੀ ਕਹਿੰਦੀ ਹੈ ਜਿਹੜੇ ਆਪਣੇ ਜੀਵਨ ਕਾਲ ਦੇ ਦੌਰਾਨ ਸੰਗਤ ਦੇ ਵਿੱਚ ਬਿਤਾਇਆ ਹੋਇਆ ਸਮਾਂ, ਆਪਣੇ ਕੀਤੇ ਹੋਏ ਕਰਮ ਔਰ ਆਪਣਾ ਇਮਾਨਦਾਰੀ ਦੇ ਨਾਲ ਬਿਤਾਇਆ ਹੋਇਆ ਜੀਵਨ, ਉਹਦੀਆਂ ਬਹੁਤ ਸਾਰੀਆਂ ਯਾਦਾਂ ਪਿੱਛੇ ਛੱਡ ਕੇ ਜਾਂਦੇ ਆ। ਉਹਨਾਂ ਵਿੱਚੋਂ ਸਰਦਾਰ ਪਿਆਰਾ ਸਿੰਘ ਜੀ ਸਨ। ਮਿਹਨਤ ਕਸ਼ ਇਨਸਾਨ ਪੂਰਾ ਸਮੁੱਚਾ ਜੀਵਨ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਉਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਰਦਾਰ ਪਿਆਰਾ ਸਿੰਘ ਜੀ ਮੇਰੇ ਪਿਤਾ ਸਮਾਨ, ਮੈਨੂੰ ਬੜਾ ਨੇੜ ਤੋਂ ਉਹਨਾਂ ਦਾ ਜਿਹੜਾ ਨਿੰਘ ਵਾ ਉਹ ਮਿਲਿਆ ਵਾ। ਕਈ ਵਾਰੀ ਆਪਾਂ ਸਾਰੇ ਸਾਡੇ ਪਿਤਾ ਜੀ ਸਰਦਾਰ ਪਿਆਰਾ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਇਕੱਠੇ ਹੋਏ ਹਾਂ। ਵੱਖ ਵੱਖ ਬੁਲਾਰਿਆਂ ਨੇ ਆਪਣੇ ਮਿਸ਼ਨ ਦੇ ਮਾਧਿਅਮ ਤੋਂ ਸੰਤਾਂ ਦੀ ਅਪੀਲ ਕੀਤੀ ਹੈ। ਗੁਰਬਾਣੀ ਦੇ ਵਿੱਚ ਲਿਖਿਆ, ਜੋ ਆਇਆ ਸੋਚਣ ਸੀ ਸਭ ਕੋ ਮਾਰੀਏ। ਕੋਈ ਸਹਿ ਨਹੀਂ, ਕਿਸੇ ਨੇ ਬੈਠ ਕੇ ਆਉਣਾ ਚਲੇ ਜਾ। ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਹੁੰਦੀਆਂ ਨੇ, ਪਰ ਅੱਜ ਆਪਾਂ ਸਰਦਾਰ ਪਿਆਰਾ ਸਿੰਘ ਜੀ ਨੂੰ ਉਹਨਾਂ ਦੇ ਅੰਤਮ ਅਰਦਾਸ ਵਿੱਚ ਜੁੜੇ ਹਾਂ। ਉਹਨਾਂ ਦੇ ਜੀਵਨ ਦੇ ਵਿੱਚੋਂ ਬਹੁਤ ਕੁਝ ਆਇਆ ਜੋ ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਥੱਲੇ ਮੌਜੂਦ ਰਹਿੰਦਾ ਹੈ, ਉਹਨੂੰ ਪਹਿਚਾਨਣ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹ ਆਪਣਾ ਜੀਵਨ ਢਾਲਣ ਦੀ ਕੋਸ਼ਿਸ਼ ਕਰਦਾ ਹੋਇਆ। ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਲਾਉਂਦਿਆਂ ਹੋਇਆ ਸਾਰੀ ਸੰਗਤ ਸੋਮਈ ਸਵਾਗਤ ਦੇ ਲਈ ਇਕੱਤਰ ਹੋਈ। ਸਭ ਤੋਂ ਪਹਿਲਾਂ ਦਰਸ਼ਨ ਕਰੋ ਪਵਿੱਤਰ ਅੰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ, ਸ੍ਰੀ ਸਕੱਤਰ ਨੇ, ਪਰਿਵਾਰ ਵਾਲੇ, ਚਾਚਾ ਪਿਆਰਾ ਸਿੰਘ ਵਾਲੇ ਬਹੁਤ ਖੁੱਲ੍ਹ ਕੇ ਗੁਰੂ ਰਵਿਦਾਸ ਮਹਾਰਾਜ ਦੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨ ਕਿਰਪਾ ਮੰਡਲ ਮਿਲਿਆ ਜਿਹੜਾ ਜੀ ਇਸ ਦੁਨੀਆਂ 'ਤੇ ਆਇਆ, ਜਨਮ ਦੇ ਨਾਲ ਹੀ ਮੌਤ ਅਤੇ ਸਥਾਨ ਸਮਾਂ ਨਾਲ ਕਰ ਗਿਆ। ਇਸ ਇਨਸਾਨ ਨੇ ਇਸ ਦੁਨੀਆਂ ਦੇ ਉੱਤੇ ਕਿੰਨੇ ਸਮਾਂ ਲੀਆਂ ਉਹ ਸਾਰਾ ਗੁਰੂ ਮਹਾਰਾਜ ਦੀ ਡੈਰੀ ਦੇ ਵਿੱਚ ਦਰਜਿਤ ਹੈ। ਜਿਹੜੇ ਇਨਸਾਨ ਦੁਨੀਆਂ ਦੇ ਚੰਗੇ ਕਰਮ ਕਰਦੇ ਨੇ, ਅੱਜ ਮੈਂ ਦੇਖ ਰਿਹਾ ਸਰਦਾਰ ਪਿਆਰਾ ਸਿੰਘ ਜੀ ਨੂੰ ਬੈਠ ਕੇ ਸਾਡੇ ਬਹੁਤ ਹੀ ਸਰਕਾਰ ਜੋ ਬਜ਼ੁਰਗ ਸਰਦਾਰ ਪਿਆਰਾ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਗੁਰੂ ਸਾਹਿਬ ਜੀ ਦੀ ਜੈ ਗੁਰਦੇ ਦੇ ਘਰ ਗੁਰੂ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਸਰਦਾਰ ਪਿਆਰਾ ਸਿੰਘ ਜੀ ਬਾਰੇ ਵਿਸਾਰ ਦੱਸਿਆ ਕਿ ਉਹਨਾਂ ਦਾ ਜੀਵਨ ਸਾਦਾ ਸੀ ਔਰ ਸੋਚ ਉਹਨਾਂ ਦੀ ਸਾਰਾ ਕੁਝ ਕੀਤਾ।
90 ਸਾਲ ਵਾਸਤੇ ਮਿਲੀ ਹੈ। ਜਦੋਂ ਇਹ ਰਾਤ ਖਤਮ ਹੋ ਜਾਂਦੀ ਹੈ ਨਾ ਤਾਂ ਧੰਨ ਗੁਰੂ ਅਰਜਨ ਜੀ ਮਹਾਰਾਜ ਜੀ ਕਹਿੰਦੇ ਹਨ ਹਰ ਇੱਕ ਮਨੁੱਖ ਨੂੰ ਇਹ ਜੋ ਸੰਸਾਰ ਰੂਪੀ ਦਰਖਤ ਹੈ ਇਹ ਛੱਡਣਾ ਪੈਂਦਾ ਹੈ। ਰਵਿਦਾਸ ਮਹਾਰਾਜ ਜੀ ਆਖਿਰ ਹੋਈ ਉਹਨਾਂ ਦੁਆਰਾ ਇੱਕ ਸ਼ਬਦ ਸਰਵਣ ਕੀਤਾ ਪ੍ਰਾਣੀ ਕਿਆ ਮੇਰਾ ਕਿਆ ਤੇਰਾ ਜੈਸੇ ਤਲਵਾਰ ਪੰਖ ਸੀ। ਰਵਿਦਾਸ ਮਹਾਰਾਜ ਜੀ ਕਹਿੰਦੇ ਗੁਰੂ ਇਸ ਸੰਸਾਰ ਵਿੱਚ ਕੀ ਤੇਰਾ ਹੈ ਔਰ ਕੀ ਮੇਰਾ ਹੈ ਕੁਛ ਵੀ ਤੇਰਾ ਨਹੀਂ ਹੈ ਇਹ ਜੋ ਸੰਸਾਰ ਹੈ ਜੈਸੇ ਤਲਵਾਰ ਪੰਖ ਸੀਰਾ ਕਿ ਜਿਸ ਪ੍ਰਕਾਰ ਇੱਕ ਪੰਛੀ ਦਰਖਤ ਦੇ ਉੱਪਰ ਰਾਤ ਕੱਟਣ ਦੇ ਲਈ ਆਉਂਦਾ ਹੈ ਚਲਾ ਜਾਂਦਾ ਹੈ ਇੱਕ ਮਨੁੱਖ ਤੂੰ ਵੀ ਸੰਸਾਰ ਵਿੱਚ ਆਏਗਾ ਔਰ ਉਸ ਪੰਛੀ ਦੀ ਵਾਂਗ ਇਸ ਸੰਸਾਰ ਤੋਂ ਚਲਾ ਜਾਏਗਾ। ਰੇ ਮਨ ਤੇਰੋ ਕੋ ਨਹੀਂ ਖੀਚ ਲਿਓ ਦਿਨ ਬਾਰ ਬਿਲਕ ਬਸੇਰੋ ਬੰਗ ਕੋ ਕੈਸੋ ਇਹ ਸੰਸਾਰ ਇਹ ਸੰਸਾਰ ਇਹ ਸੰਸਕ੍ਰਿਤੀ ਐਸਾ ਹੈ ਔਰ ਸਾਡੇ ਗੁਰਮੁਖ ਪਿਆਰੇ ਸਾਡੇ ਸਰਕਾਰ ਜੋ ਸੰਸਕ੍ਰਿਤੀ ਹੈ ਇੱਕ ਸਭਿਅਤਾ ਹੈ ਜੋ ਸਦੀਆਂ ਤੋਂ ਚੱਲਦੀ ਆ ਰਹੀ ਹੈ ਕਿ ਜੋ ਵੀ ਮਨੁੱਖ ਇਸ ਸੰਸਾਰ ਤੋਂ ਚਲਾ ਜਾਂਦਾ ਹੈ ਉਸਦੀ ਜਾਣ ਤੋਂ ਬਾਅਦ ਸਾਡੇ ਗੁਰੂ ਸਾਹਿਬਾਨ ਸਾਡੇ ਮਹਾਂਪੁਰਸ਼ ਕਹਿੰਦੇ ਨੇ ਕਿ ਉਸਨੂੰ ਕਦੇ ਰੋਣਾ ਨਹੀਂ ਚਾਹੀਦਾ। ਆਪਾਂ ਦੇਖ ਰਹੇ ਹਾਂ ਉਹ ਕਦੇ ਖਤਮ ਨਹੀਂ ਹੁੰਦੀ ਔਰ ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਉਸ ਆਤਮਾ ਨੂੰ ਕਦੇ ਰੋਣਾ ਨਹੀਂ ਚਾਹੀਦਾ ਕਿਉਂਕਿ ਆਤਮਾ ਮਰਦੀ ਨਹੀਂ ਹੈ ਆਤਮਾ ਅਮਰ ਹੈ ਜੋ ਅਮਰ ਹੈ ਉਸਨੂੰ ਰੋਣਾ ਕਿਉਂ। ਇਸ ਲਈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਦੇ ਪੜਪੋਤੇ ਬਾਬਾ ਸੁੰਦਰ ਜੀ ਹੋਏ ਨੇ। ਸਜਣੋ ਅਸੀਂ ਬਾਣੀ ਪੜ੍ਹਦੇ ਹਾਂ ਰਾਮ ਕਲੀ ਸਦ ਸੁਣਦੇ ਹਾਂ ਇਹ ਭੋਗ ਦੇ ਸਮੇਂ ਪੜਿਆ ਜਾਂਦਾ ਰਾਮ ਕਲੀ ਸਦ ਦੇ ਅੰਦਰ ਬਾਬਾ ਸੁੰਦਰ ਜੀ ਨੇ ਗੁਰੂ ਅਮਰਦਾਸ ਮਹਾਰਾਜ ਦੀ ਪ੍ਰਥਾਈ ਇੱਕ ਸ਼ਬਦ ਲਿਖਿਆ ਰਾਮ ਕਲੀ ਸਦ ਸਦ ਅਰਥ ਹੁੰਦਾ ਹੈ ਪਰਮਾਤਮਾ ਦੇ ਵੱਲੋਂ ਸੱਦਾ ਆਉਣਾ। ਸਜਣੋ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸੱਦਾ ਆਇਆ ਉਸ ਪਰਮਾਤਮਾ ਦੇ ਵੱਲੋਂ ਤਾਂ ਗੁਰੂ ਸੋਹਣੇ ਬੋਲਣਾ ਪਾਇਆ। ਕਹਿੰਦੇ ਨੇ ਕਿ ਗੁਰੂ ਅਮਰਦਾਸ ਮਹਾਰਾਜ ਜੋ ਅਖੀਰਲਾ ਸਮਾਂ ਆਇਆ ਨਾ ਅੰਤਿਮ ਸਮਾਂ ਆਇਆ ਤਾਂ ਸਤਿਗੁਰਾਂ ਨੇ ਸਾਰੇ ਹੀ ਪਰਿਵਾਰ ਨੂੰ ਆਪਣੀ ਮੋਹਰ ਕੇ ਮੱਤ ਮੈਂ ਪਿੱਛੇ ਕੋਈ ਰੋਗ ਸੀ ਸੋ ਮੈਂ ਬੋਲਣਾ ਪਾਇਆ ਕਿ ਹੁਣ ਸਾਡਾ ਅਖੀਰਲਾ ਸਮਾਂ ਆ ਗਿਆ ਹੈ ਔਰ ਸਾਡੀ ਜਾਣ ਤੋਂ ਬਾਅਦ ਸਾਨੂੰ ਕਿਸੇ ਨੇ ਰੋਣਾ ਨਹੀਂ ਕਿਉਂਕਿ ਸੰਤ ਹੋਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਰਵਿਦਾਸ ਮਹਾਰਾਜ ਜੀ ਅੰਤ ਸਮੇਂ ਅੰਤੇ ਸਤਿਗੁਰੂ ਬੋਲਿਆ ਸੱਜਣੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬੋਲੇ ਬਹੁਤ ਲੋਕ ਬੋਲਦੇ ਨੇ ਹਾਏ ਮੇਰਾ ਧਨ ਮੇਰੀ ਜ਼ਮੀਨ ਜਾਇਦਾਦ ਮੇਰੇ ਧੀਆਂ ਪੁੱਤਰ ਦਾ ਧਿਆਨ ਕਰਦਾ ਹੋਇਆ ਇਹਨਾਂ ਨੂੰ ਯਾਦ ਕਰਦਾ ਹੈ ਸੰਸਾਰ ਤੋਂ ਜਾਂਦਾ ਹੈ। ਮਹਾਂਪੁਰਸ਼ ਕਹਿੰਦੇ ਨੇ ਕਿ ਜੋ ਮਨੁੱਖ ਸੰਸਾਰੀ ਵਸਤੂਆਂ ਦਾ ਧਿਆਨ ਕਰਦਾ ਹੈ ਸੰਸਾਰ ਤੋਂ ਜਾਂਦਾ ਹੈ ਨਾ ਜੋ ਮਨੁੱਖ ਹਰ ਸਮੇਂ ਲਕਸ਼ਮੀ ਧਨ ਦੌਲਤ ਇਸ ਦਾ ਧਿਆਨ ਕਰਦਾ ਹੈ ਸੰਸਾਰ ਤੋਂ ਜਾਂਦਾ ਹੈ ਨਾ ਤਾਂ ਗੁਰੂ ਕਹਿ ਰਹੇ ਉਸ ਨੂੰ ਸੱਤ ਦੀ ਗੁਰੂ ਸੱਤ ਦੀ ਗੁਰੂ। ਅਰੇ ਭਾਈ ਜੋ ਲੜਕੇ ਸਿਮਰੇ ਐਸੀ ਚਿੰਤਾ ਮਹਿੰਗੇ ਮਰੇ ਸੁਗਣ ਜੁਨੀ ਬਲ ਬਲ ਉਤਰੇ ਜੋ ਮਨੁੱਖ ਜਾਂਦਾ ਹੈ ਉਸਨੂੰ ਸੁਗਣ ਦੀ ਜੁਨੀ ਮਿਲਦੀ ਹੈ। ਅੰਤ ਕਾਲ ਜੋ ਮੰਦਰ ਸਿਮਰੇ ਐਸੀ ਚਿੰਤਾ ਮਹਿੰਗੇ ਮਰੇ ਪ੍ਰੇਤ ਜੋ ਆਪਣੇ ਕੋਠੀ ਮਹਿਲ ਮਾੜੀਆਂ ਜ਼ਮੀਨ ਜਾਇਦਾਦ ਦਾ ਧਿਆਨ ਕਰਦਾ ਸੰਸਾਰ ਤੋਂ ਜਾਂਦਾ ਹੈ ਉਸ ਪਰਮਾਤਮਾ ਦਾ ਉਸ ਪਰਮਾਤਮਾ ਦੇ ਨਾਮ ਦਾ ਧਿਆਨ ਕਰਦਾ ਸੰਸਾਰ ਤੋਂ ਜਾਂਦਾ ਹੈ ਤਾਂ ਬਦਲ ਜਰੋਚਨ ਤੇ ਨਰ ਉਤਾ ਬਦਮਰ ਵਾਕੇ ਜਿਹਦੇ ਅਸੀਂ ਸਜਣੋ ਉਸ ਇਨਸਾਨ ਦਾ ਉਦਾਰ ਹੁੰਦਾ ਹੈ ਉਸ ਇਨਸਾਨ ਦਾ ਕਲਿਆਣ ਹੁੰਦਾ ਹੈ। ਇਸ ਲਈ ਤਦਗੁਰੂ ਅਮਰਦਾਸ ਮਹਾਰਾਜ ਜੀ ਸਮੇਂ ਬੋਲੇ ਅੰਤਿਮ ਸਤਿਗੁਰੂ ਬੋਲਿਆ ਮੈਂ ਪਿੱਛੇ ਕਿਰਤਨ ਕਰਿਓ ਨਿਰਵਾਣ ਜੀਓ ਮੇਰੇ ਜਨ ਤੋਂ ਬਾਅਦ ਗੁਰਾਂ ਨੇ ਉਸਦੀ ਮਹਿਮਾ ਕਰਨੀ ਹੈ ਤਦ ਗੁਰੂ ਨਾਨਕ ਦੇਵ ਮਹਾਰਾਜ ਜੀ। ਸੱਜਣੋ ਉਦਾਸੀਆਂ ਦੇ ਦੌਰਾਨ ਭਾਈ ਬਾਲਾ ਭਾਈ ਮਰਦਾਨਾ ਜੀ ਦੇ ਨਾਲ ਤੁਰੇ ਜਾ ਰਹੇ ਕਹਿੰਦੇ ਇੱਕ ਘਰ ਦੇ ਵਿੱਚ ਬੜੀ ਉੱਚੀ ਉੱਚੀ ਰੋਣ ਦੀ ਆਵਾਜ਼ ਆਉਂਦੀ ਹੈ। ਪੁੱਛਿਆ ਕਿ ਮਰਦਾਨਾ ਜੀ ਇਹ ਰੋਣ ਦੀ ਆਵਾਜ਼ ਕਿੱਥੋਂ ਆ ਗਈ ਪਤਾ ਕੀਤਾ ਕਿਆ ਬਾਦਸ਼ਾਹ ਇਸ ਘਰ ਦੇ ਵਿੱਚ ਇੱਕ ਨੌਜਵਾਨ ਬੱਚੇ ਦੀ ਮੌਤ ਹੋ ਗਈ ਹੈ ਔਰ ਪਰਿਵਾਰ ਵਾਲੇ ਰੋ ਰਹੇ
ਸੱਜਣੋਂ ਤਨ ਕਹਿੰਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਇਸਤਰੀ ਦੇ ਪਾਸ ਗਏ, ਉਹਨਾਂ ਲੋਕਾਂ ਦੇ ਪਾਸ ਗਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਆਵੋ ਭੈਣੇ ਗੱਲ ਮਿਲੋ। ਉਹ ਐਸਾ ਨਸ਼ਾ ਕੀਤਾ ਹੋਇਆ ਹੈ ਕਿ ਨਸ਼ਾ ਭੰਗ ਸ਼ਰਾਬ ਦਾ
उत्तर गाय प्रभात नाम तुम्हारी नाटका चढ़ी रखे दिन रात। मैं उस परमात्मा ने नाम का नशा किया होया है जो दिन रात ही चढ़िया रहता है। सजो एक गुरु नानक महाराज का उपदेश केवल बाबर के लिए नहीं, गुरु नानक महाराज का उपदेश इस समुची मानव जाति के लिए है जो असि संसार कई प्रकार के असि पाप कर्म करते हाँ, असि नशे करते हाँ। इसलिए गुरु प्यारो महापुरुषों ने सानू इन्हां पाप कर्मों तो वर्जित किया है। इसलिए धन गुरु तीग बहादुर महाराज जी कहते हैं जान बूझ के बाबरे तहकार बिगाड़ियो, पाप कर सुख जीव नहीं ना गर्भ बिगाड़ियो। केवलो अज तू पाप कर्म कर लगिया थोड़ा जिन्हें भी संकोच नहीं करता, पर यह गल याद रखी परमात्मा के नाम तो बिना परमात्मा की बंदगी तो बिना तेरा जीवन व्यर्थ चला जाएगा। आओ लास्ट पंक्तियों के बीच धन गुरु तेग बहादुर महाराज जी की समझा रहे हैं, आओ सर्व करते हैं। और संगत को बेनती है कृपा करके रश बहुत ज्यादा है, थोड़ा थोड़ा अगर थोड़ा ਸਪਤਵਾ ਇਹਦਾ ਗੁਰੂ ਵੇਖੋ ਜਿਸ ਦੀ ਆਏ ਵੱਡਿਆ
ਨਾਮ ਤੇਰੋ ਆਰਤੀ ਸਤਨਾਮ ਹੈ ਹਰ ਭੋਗ ਤੁਹਾਰੀ ਆਪ ਜੀ ਨੂੰ ਭੋਗ ਲੰਗਰ ਅੰਦਰ ਪ੍ਰਸ਼ਾਦਾ ਪਾਤਸ਼ਾਹ ਜੀ ਕੜਾ ਪ੍ਰਸ਼ਾਦੀ ਦੇਵ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੋ ਵੀ ਜੀਵ ਛਕੇ ਸੋ ਸਵਾਸ ਸਵਾਸ ਸੋਹਣ ਸਤਨਾਮ ਜਪੇ ਪਾਤਸ਼ਾਹ ਕਿਰਪਾ ਕਰੋ ਸਭ ਸੰਗਤਾਂ ਨੇ ਮੇਰਾ ਭਰਿਆ ਆਸ਼ੀਰਵਾਦ ਹੱਥ ਰੱਖ ਦਿਆ ਮੁਖਾਰਨ ਵਿੱਚੋਂ ਪਾਵਨ ਹੁਕਮਨਾਮੇ ਸਰਵਣ ਕਰਨ ਲਈ ਆਗਿਆ ਬਖਸ਼ੋ ਸੀ ਪਿਆਰੇ ਵੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਿਆ ਮੈਂ ਗੁਰੂ ਅਰਦਾਸ ਧੰਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਸੋ ਹੀ ਰਾਸ਼ਾੜ ਗੈ ਕਰੇ ਔਰ ਕੀ ਆਸ ਤੇ ਨਰ ਦੋਜਕ ਜਾਹੀਗੇ ਸਤ ਪਾਖੈ ਰਵਿਦਾਸ ਸਗਲ ਦਵਾਰ ਕੋ ਛਾੜ ਕੇ ਗਯੋ ਤੁਹਾਰੋ ਦਵਾਰ ਮਾਹੀ ਗਹੀ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸੋਹਗ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਜੋ ਸ਼ਰਦਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ ਜੋ ਸ਼ਰਦਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ ਜੋ ਬੋਲੇ ਸੋ ਨਿਰਭੈ ਸਤਿਗੁਰ ਅਰਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਹਾਲ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਮਨ ਜਿਉ ਸੰਸਾਰ ਰਾਣਾ ਰਾਵਣ ਕੋ ਰਹਿ ਅਲੰਕ ਨਾ ਤੁਮ ਫਕੀਰਾ ਬਾਰੀ ਆਪੋ ਆਪਣੀ ਸਰਧਾਂਜਲੀ ਸਜਣ ਮਿੱਤਰ ਸਾਹਿਬ ਪਹੁੰਚੇ ਤੋਂ ਅੱਜ ਵੀ ਇਸ ਸਰਧਾਂਜਲੀ ਸਮਾਗਮ ਦੇ ਵਿੱਚ
ਜਿਹਨੇ ਵੀ ਮੇਰੇ ਵੀਰ ਸਤਿਕਾਰ ਲੋਕ ਨੌਜਵਾਨ ਦੀਆਂ ਭੈਣਾਂ ਸਾਰੇ ਪਹੁੰਚੇ ਨੇ, ਸਭ ਨੂੰ ਅਸੀਂ ਪਹੁੰਚ ਕੇ ਜਾਇਆ ਕਹਿੰਦੇ ਹਾਂ। ਔਰ ਨਾਲ ਦੀ ਨਾਲ ਸਰਦਾਰੀ ਸਮਾਗਮ ਦੇ ਲਈ, ਕਿਉਂਕਿ ਨਾਮ ਬਹੁਤ ਨੇ, ਬੁਲਾਏ ਸਾਡੇ ਕੋਲ ਬਹੁਤ ਜ਼ਿਆਦਾ ਨੇ, ਫਿਰ ਵੀ ਅਸੀਂ ਕੁਝ ਸੱਜਣਾਂ ਨੂੰ ਟਾਈਮ ਜ਼ਰੂਰ ਦੇਵਾਂਗੇ, ਕਿਉਂਕਿ ਸਾਰੇ ਬੁਲਾਰੇ ਤਾਂ ਬੋਲੇ ਨਹੀਂ ਜਾ ਸਕਦੇ, ਕਿਉਂਕਿ ਸਮਾਂ ਬਹੁਤ ਜ਼ਿਆਦਾ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਆਪਣੀ ਹਾਜ਼ਰੀ ਗਵਾ ਕੇ ਗਏ ਰਣਜੀਤ ਲੋਹੜੀ ਅੱਜ ਦੇ ਜੋ ਸਰਦਾਰ ਪਿਆਰਾ ਸਿੰਘ ਜੀ ਜੋ ਸਾਨੂੰ 9 ਤਰੀਕ ਨੂੰ ਆਪਣੀ ਤਿਆਰ ਕੀਤੀ ਹੋਈ ਫੁਲਵਾੜੀ ਨੂੰ ਛੱਡ ਕੇ ਉਹ ਸਦਾ ਵਾਸਤੇ ਅਕਾਲ ਚਲਾਣਾ ਕਰ ਗਿਆ। ਜਾਣਾ ਸਭ ਨੇ ਹੈ, ਬਾਣੀ ਵੀ ਕਹਿੰਦੀ ਹੈ, ਲੇਕਿਨ ਜੋ ਸਰ ਪਿਆਰਾ ਸਿੰਘ ਜੀ ਆਪਣੀ ਮਿੱਟੀਆਂ ਯਾਦਾਂ ਜਿਹੜੇ ਜਿਹੜੇ ਬੰਦੇ ਉਹਨਾਂ ਨੂੰ ਮਿਲੇ ਹੋਣਗੇ ਤਾਂ ਉਹਨਾਂ ਦੇ ਦਿਲ ਦੇ ਉੱਪਰ ਕੋਈ ਨਾ ਕੋਈ ਉਹ ਛਾਪ ਛੱਡ ਕੇ ਗਏ, ਉਹਨਾਂ ਨੂੰ ਜ਼ਰੂਰ ਯਾਦ ਕਰਦੇ ਹੋਣਗੇ। ਮਿੱਠੀ ਜਵਾਨ ਸੱਚੇ ਸੱਚੇ ਇਨਸਾਨ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੇ ਜੀਵਨ ਕਾਲ ਦੇ ਦੌਰਾਨ ਸੰਗਤ ਦੇ ਵਿੱਚ ਬਿਤਾਇਆ ਹੋਇਆ ਸਮਾਂ, ਆਪਣੇ ਕੀਤੇ ਹੋਏ ਕਰਮ ਔਰ ਆਪਣਾ ਇਮਾਨਦਾਰੀ ਦੇ ਨਾਲ ਬਿਤਾਇਆ ਹੋਇਆ ਜੀਵਨ, ਉਹਦੀਆਂ ਬਹੁਤ ਸਾਰੀਆਂ ਯਾਦਾਂ ਪਿੱਛੇ ਛੱਡ ਕੇ ਜਾਂਦੇ ਆ। ਉਹਨਾਂ ਵਿੱਚੋਂ ਸਰਦਾਰ ਪਿਆਰਾ ਸਿੰਘ ਜੀ ਸਨ। ਮਿਹਨਤ ਕਸ਼ ਇਨਸਾਨ, ਪੂਰਾ ਸਮੁੱਚਾ ਜੀਵਨ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਉਹੀ ਫਲਸਫਾ ਉਹਨਾਂ ਨੇ ਆਪਣੇ ਬੱਚਿਆਂ ਨੂੰ ਸਿਖਾਇਆ। ਅੱਜ ਉਹਨਾਂ ਨੇ ਜੋ ਆਪਣੇ ਸੰਸਕਾਰ ਆਪਣੇ ਬੱਚਿਆਂ ਨੂੰ ਦਿੱਤੇ ਹੈ, ਅੱਜ ਉਹਨਾਂ ਦੀ ਫੁਲਵਾੜੀ ਸਾਰੇ ਬੱਚੇ ਅੱਜ ਆਪਣੇ ਆਪਣੇ ਫੀਲਡ ਦੇ ਵਿੱਚ, ਭਾਵੇਂ ਕੋਈ ਕਾਰੋਬਾਰ ਕਰ ਰਿਹਾ, ਭਾਵੇਂ ਪ੍ਰੋਪਰਟੀ ਦਾ ਕੰਮ ਕਰ ਰਿਹਾ, ਆਪਣੇ ਆਪਣੇ ਫੀਲਡ ਦੇ ਵਿੱਚ ਹਰ ਇੱਕ ਨੇ ਆਪਣੀ ਕਾਇਟ ਬਣਾਈ ਹੈ। ਔਰ ਮੈਂ ਸਮਝਦਾ ਕਿ ਅੱਜ ਦਾ ਇਹ ਜੋ ਇਕੱਠ ਹੈ ਔਰ ਖਾਸ ਕਰਕੇ ਪਤਵੰਤੇ ਸੱਜਣਾਂ ਦੀ ਹਾਜ਼ਰੀ ਇਸ ਗੱਲ ਦਾ ਪ੍ਰਮਾਣ ਹੈ ਕਿ ਸਮੁੱਚੇ ਪਰਿਵਾਰ ਨੇ ਸਮਾਜ ਦੇ ਵਿੱਚ ਪਿਆਰ ਬਣਿਆ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ। ਸਰਦਾਰ ਪਿਆਰਾ ਸਿੰਘ ਜੀ ਮੇਰੇ ਪਿਤਾ ਸਮਾਨ, ਮੈਨੂੰ ਬੜਾ ਨੇੜ ਤੋਂ ਉਹਨਾਂ ਦਾ ਜਿਹੜਾ ਨਿੰਘਵਾ ਉਹ ਮਿਲਿਆ ਵਾ। ਕਈ ਵਾਰੀ ਚਰਚਾ 'ਚ ਐਸੀਆਂ ਗੱਲਾਂ ਉਪਦੇਸ਼ ਦੇ ਰੂਪ 'ਚ ਮਿਲੀਆਂ ਜਿਹੜੀਆਂ ਸਾਡੇ ਦਲਿਤ ਸਮਾਜ ਦੀ ਜਿਹੜੀ ਏਕਤਾ ਵਾ ਉਸ ਨੂੰ ਹੋਰ ਚਾਰ ਚਾਰ ਗੱਲਾਂ ਤਾਂ ਕਈ ਵਾਰੀ ਉਹਨਾਂ ਦੇ ਨਜ਼ਦੀਕ ਬੈਠਿਆ ਔਰ ਅਕਸਰ ਉਹਨਾਂ ਦਾ ਦਰਦ ਜਿਹੜਾ ਵਾ ਉਹ ਇਹ ਹਮੇਸ਼ਾ ਹੀ ਰਿਹਾ ਕਿ ਯਾਰ ਜੇ ਪੰਜਾਬ ਦੇ ਵਿੱਚ ਸਾਡਾ ਇਹ ਦਲਿਤ ਸਮਾਜ ਇੱਕ ਜਗ੍ਹਾ ਇਕੱਠਾ ਹੋ ਜਾਏ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਵਾ ਉਹਨਾਂ ਦਾ ਨਿਪਟਾਰਾ ਜਿਹੜਾ ਹੋ ਸਕਦਾ। ਉਸ ਗੱਲ ਨੂੰ ਲੈ ਕੇ ਅੱਜ ਲੋਕਾਂ 'ਚ ਪਿਆਰ ਮੁਹੱਬਤ ਇਹਨਾਂ ਭਰਾਵਾਂ ਨੇ ਬਣਾਇਆ ਵਾ ਔਰ ਜਿੱਥੇ ਬਾਕੀ ਸਾਰੇ ਭਰਾਵਾਂ ਨੇ ਆਪਣਾ ਬੜਾ ਵਿਸਥਾਰ ਕੀਤਾ ਵਾ ਆਪਣੀ ਮੁਹੱਬਤ ਦਾ, ਉੱਥੇ ਜਤਿੰਦਰ ਜਿੰਦੀ ਜੀ ਨੇ ਬੜਾ ਪਿਆਰ ਲੋਕਾਂ 'ਚ ਬਣਾਇਆ। ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਆਪਾਂ ਸਾਰੇ ਸਾਡੇ ਪਿਤਾ ਜੀ ਸਰਦਾਰ ਪਿਆਰਾ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਇਕੱਠੇ ਹੋਏ ਹਾਂ। ਵੱਖ ਵੱਖ ਬੁਲਾਰਿਆਂ ਨੇ ਆਪਣੇ ਮਿਸ਼ਨ ਦੇ ਮਾਧਿਅਮ ਤੋਂ ਸ਼ਰਧਾ ਦੀ ਤਕਬੀਰ ਕੀਤੇ ਹੈ। ਗੁਰਬਾਣੀ ਦੇ ਵਿੱਚ ਲਿਖਿਆ ਜੋ ਆਇਆ ਸੁਚਾਸੀ ਸਭ ਕੋ ਮਾਰੀਏ, ਕੋਈ ਸਹਿ ਨਹੀਂ ਕਿਸੇ ਨੇ ਬੈਠ ਕੇ ਕਹਿਣਾ ਚਲੇ ਜਾਣਾ। ਇਸ ਕਰਕੇ ਜੋ ਕੁਛ ਸਰਦਾਰ ਪਿਆਰਾ ਸਿੰਘ ਜੀ ਦੀ ਫੁਲਵਾੜੀ ਇਸ ਪਰਿਵਾਰ ਨੂੰ
ਉਹ ਦੇਣ ਦੇ ਕੇ ਗਏ ਆ ਜਿੱਥੇ ਆਪਣੇ ਪਰਿਵਾਰ ਦਾ ਵਧੀਆ ਢੰਗ ਤਰੀਕੇ ਨਾਲ ਪਾਲੇ ਪੋਸ਼ਣ ਕਰਕੇ ਵਧੀਆ ਸੰਸਕਾਰ ਦਿੱਤੇ ਹੈ, ਉੱਥੇ ਸਮਾਜ ਦੇ ਵਿੱਚ ਵੀ ਉਹਨਾਂ ਦੀ ਦੇਣ ਹੈ। ਉਹ ਦੇਣ ਕੌਣ ਦੇ ਸਕਦਾ ਹੈ ਜਿਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਬਾਦ ਨੂੰ ਪੜ੍ਹਿਆ ਹੈ। ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਹੁੰਦੀਆਂ ਨੇ, ਪਰ ਅੱਜ ਆਪਾਂ ਸਰਦਾਰ ਪਿਆਰਾ ਸਿੰਘ ਜੀ ਨੂੰ ਉਹਨਾਂ ਦੇ ਅੰਤਮ ਅਰਦਾਸ 'ਚ ਜੁੜੇ ਹਾਂ। ਉਹਨਾਂ ਦੇ ਜੀਵਨ ਦੇ ਵਿੱਚੋਂ ਬਹੁਤ ਕੁਝ ਆਇਆ ਹੈ ਜੋ ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਥੱਲੇ ਮੌਜੂਦ ਰਹਿੰਦਾ ਹੈ, ਉਹਨੂੰ ਪਹਿਚਾਨਣ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹ ਆਪਣਾ ਜੀਵਨ ਢਾਲਣ ਦੀ ਕੋਸ਼ਿਸ਼ ਕਰਦੇ ਹਾਂ। ਕਿੱਥੋਂ ਉਹਨਾਂ ਨੇ ਪਰਿਵਾਰ ਦੀਆਂ ਪਰੰਪਰਾਵਾਂ ਐਡਾ ਵੱਡਾ ਪਰਿਵਾਰ, ਫਿਰ ਲੁਧਿਆਣੇ ਵਿੱਚ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਸੈੱਟ ਕਰਨਾ, ਬਹੁਤ ਵੱਡਾ ਇੱਕ ਜ਼ਿੰਮੇਵਾਰੀ ਵਾਲੇ ਵਿਅਕਤੀ ਉਹਨਾਂ ਨੇ ਜੀਵਨ ਬੜੀ ਜ਼ਿੰਮੇਵਾਰੀ ਨਾਲ ਨਿਭਾਇਆ ਔਰ ਇੰਨਾ ਸਾਫ਼ ਸੁਥਰਾ, ਇੰਨਾ ਪਵਿੱਤਰ। ਜਦੋਂ ਉਹਨਾਂ ਬਾਰੇ ਮਨ 'ਚ ਕੋਈ ਵਿਚਾਰ ਆਉਂਦਾ ਤਾਂ ਇੱਦਾਂ ਲੱਗਦਾ ਕਿ ਜਿੱਦਾਂ ਕੋਈ ਬਿਲਕੁਲ ਅਸੀਂ ਨਿਰਮਲ ਪਾਣੀ ਦਾ ਝਰਨਾ ਬਹਿ ਰਿਹਾ ਹੁੰਦਾ ਅਤੇ ਅਸੀਂ ਉਹਦੇ ਵਿੱਚੋਂ ਜੀਵਨ ਜਾਗਰਤ ਜੋਤ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਮੂਰਤੀ ਨੂੰ ਨਮਸਕਾਰ ਕਰਦਾ ਹੋਇਆ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਲਾਉਂਦਿਆਂ ਹੋਇਆ ਸਾਰੀ ਸੰਗਤ ਸੋਮਈ ਸਵਾਗਤ ਦੇ ਇਕੱਤਰ ਹੋਈ। ਸਭ ਤੋਂ ਪਹਿਲਾਂ ਰਸਨਾ ਕਰੋ ਪੁਸਤਕਾਂ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਸ੍ਰੀ ਸਕੱਤਰ ਨੇ ਪਰਿਵਾਰ ਵਾਲੇ ਚਾਚਾ ਪਿਆਰਾ ਸਿੰਘ ਵਾਲੇ ਬਹੁਤ ਖੁੱਲ੍ਹ ਕੇ ਰੋਸ਼ਨੀ ਪਾਈ ਆ। ਰਾਣਾ ਰਾਓ ਨਾ ਕੋ ਰਹੇ ਰੰਗ ਨਾ ਕੋਲ ਫਕੀਰ ਬਾਰੀ ਆਪੋ ਆਪਣੀ ਕੋਈ ਅਮਰ ਦੇ ਧੀਰ ਦੇ ਮਾਂ ਵਰਗਾ ਅਨੁਸਾਰ ਚਾਚਾ ਪਿਆਰਾ ਸਿੰਘ ਕੁਝ ਦਿਨ ਪਹਿਲਾਂ ਸਾਨੂੰ ਸਰੀਰ ਵਿਛੋੜਾ ਦੇ ਗਏ। ਅਸੀਂ ਅੱਜ ਸਾਰੇ ਹੀ ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਸਮਾਜਾਂ ਦੇ ਲੋਕ ਸਾਰੀਆਂ ਧਾਰਮਿਕ ਸੰਸਥਾਵਾਂ ਅਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਸ਼ਰਧਾ ਅਤੇ ਸਤਿਕਾਰ ਭੇਟ ਕਰਦੇ ਅਤੇ ਪਰਿਵਾਰ ਦੇ ਨਾਲ ਲੋਕ ਸਾਂਝਾ ਕਰ ਲਈ ਆਪਾਂ ਇੱਥੇ ਅੱਜ ਇਕੱਤਰ ਹੋਏ ਹਾਂ। ਗੁਰੂ ਰਵਿਦਾਸ ਮਹਾਰਾਜ ਦੀ ਜੈ ਅਤੇ ਇਹਨਾਂ ਸ਼ਬਦਾਂ ਦਾ ਭੁੱਲ ਚੁੱਕ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਰਨ ਕਰਤਾਰੀ ਮੰਡਲ ਮਿਲਿਆ ਹੈ ਜਿਹੜਾ ਜੀ ਇਸ ਦੁਨੀਆਂ 'ਤੇ ਆਇਆ, ਜਨਮ ਦੇ ਨਾਲ ਹੀ ਮੌਤ ਅਤੇ ਸਥਾਨ ਸਮਾਂ ਨਾਲ ਕਰ ਗਿਆ। ਇਸ ਇਨਸਾਨ ਨੇ ਇਸ ਦੁਨੀਆਂ ਉੱਤੇ ਕਿੰਨੇ ਸਮਾਂ ਜੀਣਾ ਉਹ ਸਾਰਾ ਗੁਰੂ ਮਹਾਰਾਜ ਦੀ ਡੈਰੀ ਦੇ ਵਿੱਚ ਦਰਜ ਹੈ। ਜਿਹੜੇ ਇਨਸਾਨ ਦੁਨੀਆਂ ਦੇ ਚੰਗੇ ਕਰਮ ਕਰਦੇ ਨੇ, ਅੱਜ ਮੈਂ ਦੇਖ ਰਿਹਾ ਸਰਦਾਰ ਪਿਆਰਾ ਸਿੰਘ ਜੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਏ। ਕੋਈ ਐਸੀ ਰਾਜਨੀਤਿਕ ਪਾਰਟੀ ਦਾ ਕੋਈ ਐਸਾ ਹਿੱਸਾ ਨਹੀਂ, ਕੋਈ ਸਮਾਜਿਕ ਖੇਤਰ ਜਾਂ ਰਾਜਨੀਤਿਕ ਖੇਤਰ ਜਾਂ ਕਿਸੇ ਵੀ ਹੋਰ ਖੇਤਰ ਦੇ ਕੋਈ ਐਸੇ ਉੱਘੇ ਵਿਦਵਾਨ ਨੇ ਜਿਹੜੇ ਇਸ ਸਮਾਜ ਦੀ ਸੋਚ ਦੀ ਸਮਾਜਿਕ ਪਰਿਵਾਰ ਦੇ ਨਾਲ ਲੋਕ ਦਾ ਸੱਦ ਨਹੀਂ ਕਰਦੇ। ਇੱਥੋਂ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਬੈਠ ਕੇ ਸਾਡੇ ਬਹੁਤ ਹੀ ਸਰਕਾਰ ਲੋਕ ਬਜ਼ੁਰਗ ਸਰਦਾਰ ਪਿਆਰਾ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਗੁਰੂ ਸਾਹਿਬ ਜੀ ਜੈ ਗੁਰਦੇ ਘਰ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਸਰਦਾਰ ਪਿਆਰਾ ਸਿੰਘ ਜੀ ਬਾਰੇ ਵਿਸਥਾਰ ਨਾਲ ਦੱਸਿਆ ਕਿ ਉਹਨਾਂ ਦਾ ਜੀਵਨ ਸਾਦਾ ਸੀ ਔਰ ਸੋਚ ਉਹਨਾਂ ਦੀ ਜਿਹੜੀ ਸੀ ਬਹੁਤ ਵੱਡੀ ਸੀ, ਕਿਉਂਕਿ ਉਹਨਾਂ ਨੇ ਦੇਖਿਆ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਕਿਸ ਚੀਜ਼ ਦੀ ਲੋੜ ਹੈ, ਉਹਦੇ ਮੁਤਾਬਕ ਆਪਣਾ ਜੀਵਨ ਬਤੀਤ ਕੀਤਾ। ਅਤੇ ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਸੈੱਟ ਕੀਤਾ ਉੱਥੇ ਜਿੰਨੇ ਸਾਥ ਸੰਬੰਧੀ ਸੀ ਉਹਨਾਂ ਵੀ ਲੁਧਿਆਣੇ ਕੋਲ ਲਿਆ ਕੇ ਲੁਧਿਆਣਾ ਸ਼ਹਿਰ ਦੇ ਸੈੱਟ ਕੀਤਾ ਤਾਂ ਕਿ ਇਹ ਵੀ ਸਾਡੇ ਨਾਲ ਬਰਾਬਰ ਖੜੇ ਹੋ ਸਕਣ। ਸੋ ਅੱਜ ਇਹ ਠਾਠਾ ਮਾਠਾ ਇਕੱਠ ਰਾਜਨੀਤਿਕ ਪਾਰਟੀਆਂ ਦੇ ਲੀਡਰ ਸਾਹਿਬਾਨ, ਸਮਾਜਿਕ ਸੰਗਠਨਾਂ ਦੇ ਲੀਡਰ ਸਾਹਿਬਾਨ,
ਇਸ ਗੱਲ ਦਾ ਸਬੂਤ ਜਿਹੜੇ ਕਿ ਸਰਦਾਰ ਪਿਆਰਾ ਸਿੰਘ ਜੀ ਇੱਕ ਬਹੁਤ ਹੀ ਵਿਲੱਖਣ ਸੰਤ ਸਨ।